ਦਿੱਲੀ ਕੁਛ ਜੋ ਆਪਣਾ ਸਿੱਧੂ ਮੂਸੇਵਾਲੇ ਦੀ ਬਾਹਰਲੇ ਰਿਲੀਜ਼ ਹੋਈ ਸੀ 8 ਤਰੀਕ ਨੂੰ ਉਸ ਦੇ ਵਿੱਚ ਇੱਕ ਮੁਹੰਮਦ ਸ਼ਬਦ ਨੂੰ ਲੈ ਕੇ ਮੁਸਲਮ ਭਾਈਚਾਰੇ ਦਾ ਇਤਰਾਜ਼ ਸੀਗਾ ਉਹ ਜਦੋਂ ਕਮੈਂਟਾਂ ਦੇ ਵਿੱਚ ਮੈਨੂੰ ਪਤਾ ਲੱਗਿਆ ਸ਼ੁਰੂ ਦੇ ਵਿੱਚ ਹੀ ਵੀ ਇਸ ਤਰ੍ਹਾਂ ਕਰਕੇ ਇਸ ਗੱਲ ਦੀ ਸ਼ਿਕਾਇਤ ਤਾਂ ਅਸੀਂ ਸਭ ਤੋਂ ਪਹਿਲਾਂ ਤਾਂ ਉਹ ਸ਼ਬਦ ਨੂੰ ਹਟਾਇਆ ਉਸ ਤੋਂ ਬਾਅਦ ਮੇਰੀ ਇਮਾਮ ਹਾਸ਼ਮੀ ਸਾਹਿਬ ਨਾਲ ਸਾਡੇ SSP ਸਾਹਿਬ ਦੇ ਜ਼ਰੀਏ ਗੱਲ ਹੋਈ ਤੇ ਮੈਂ ਉਹਨਾਂ ਨੂੰ ਵੀ ਸਾਰੇ ਸਮੁੱਚੇ ਭਾਈਚਾਰੇ ਨੂੰ ਕਿਹਾ ਵੀ ਚਲੋ ਫਿਰ ਵੀ ਜੇ ਤੁਹਾਨੂੰ ਕੋਈ ਲੱਗਦਾ ਇਸ ਗੱਲ ਤੋਂ ਆਪਤੀ ਹੈ ਤਾਂ ਆਪਾਂ ਉਸ ਸ਼ਬਦ ਨੂੰ ਹਟਾਤਾ ਤੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਉਹਦੇ ਲਈ ਆਪਾਂ ਸਭ ਤੋਂ ਮੁਆਫੀ ਦੀ ਅਪੀਲ ਕੀਤੀ ਸੀ ਸਾਰਿਆਂ ਦੀ ਸਾਂਝ ਦੀ ਤਾਂ ਕਿਸੇ ਵੀ ਕੀਮਤ ਤੇ ਨਹੀਂ ਫਰਕ ਪੈਣਾ ਚਾਹੀਦਾ ਮੈਂ ਇਸੇ ਕਰਕੇ ਸਭ ਤੋਂ ਪਹਿਲਾਂ ਉਸ ਨੂੰ ਹਟਾਇਆ ਫਿਰ ਉਸ ਤੋਂ ਬਾਅਦ ਭਾਈਚਾਰੇ ਨੂੰ ਸਮੁੱਚੇ ਭਾਈਚਾਰੇ ਨੂੰ ਅਪੀਲ ਕੀਤੀ ਤੇ ਜੋ ਇਸਲਾਮ ਜਗਤ ਦੇ ਮੋਢੀ ਆਪਣੇ ਜਿਸ ਤਰ੍ਹਾਂ ਆਪਣੇ ਬਾਬਾ ਜਥੇਦਾਰ ਜੀ ਹੁੰਦੇ ਆ ਜੋ ਇਹਨਾਂ ਦੇ ਅੱਗੇ ਕੰਮ ਕਰਨ ਵਾਲੇ ਮੈਂ ਸਾਰੇ ਉਹਨਾਂ ਨਾਲ ਵੀ ਗੱਲ ਕੀਤੀ ਹੈ ਉਸੇ ਕੜੀ ਦੇ ਵਿੱਚ ਅੱਜ ਭਾਈ ਸਾਹਿਬ ਆਪਣੇ ਕੋਲ ਆਏ ਨੇ ਤੇ ਇਹਨਾਂ ਨਾਲ ਬਹਿ ਕੇ ਸਾਰੇ ਸੈਟਿਸਫਾਈਆਂ ਸੀ।